जी सब तो पहले ਤੁਹਾਡੀ ਇੰਟਰੋਡਕਸ਼ਨ ਚਾਹੁੰਦੇ ਹਾਂ ਅਸੀਂ ਜੀ। ਉਹ ਮੈਂ ਖਾਲਕ ਸਿੰਘ ਤੂੜੀ। ਹਾਂ ਹਾਂ ਜੀ। ਕਿੱਥੋਂ ਦੇ ਜੀ? ਇਹ ਨਾਲ ਹੀ ਮਿਰਾਸੀ ਵਾਲੀ। ਮਤਲਬ ਇੱਥੇ ਕਿੱਥੇ ਫਸੇਗੇ ਜੀ ਤੁਸੀਂ? ਇਹ ਜੀ ਕੰਮ ਪਾਇਦਾ ਹੈ ਆਪਾਂ ਬੰਦੇ ਆ ਕਿਸਾਨ ਬੰਦੇ ਆ। ਹਾਂਜੀ ਆਪਾਂ ਕੰਮ ਕਰਦੇ ਆ। ਨਹੀਂ ਤੁਹਾਡੀ ਆਪਾਂ ਕੁਝ ਨਹੀਂ ਚਾਹੀਦਾ ਰੋਟੀ ਚਾਹੀਦੀ ਰੋਟੀ। ਆਪਾਂ ਕੁਝ ਨਹੀਂ ਚਾਹੀਦੀ ਯਾਰ ਆਪਾਂ ਸ਼ਾਂਤੀ ਚਾਹੀਦੀ ਸ਼ਾਂਤੀ ਚਾਹੀਦੀ ਯਾਰ ਸੁੱਖ ਚਾਹੀਦਾ। ਮਤਲਬ ਤੁਹਾਨੂੰ ਤੰਗ ਕਿਨੇ ਕੀਤਾ ਦਾ? ਇਹ ਯਾਰ ਇਹ ਮਾੜਾ ਸਾਰਾ ਮਾਵਾ ਯਾਰ ਇਹ ਫਲੈਸ਼ ਮਾਰੇ ਫਲੈਸ਼ ਇਹਨੂੰ ਤੰਗ ਕੀਤਾ ਯਾਰ ਕੀ ਕਹਿੰਦਾ ਹੀ ਤੰਗ ਕੀਤਾ ਯਾਰ। ਅੱਛਾ ਤੁਹਾਡੇ ਇਹ ਵਿਆਹ ਬਾਰੇ ਕੀ ਖਿਆਲ ਹੈ ਜੀ? ਉਹ ਯਾਰ ਇੱਕ ਤੇ ਚਿੜੀ ਜਵਾਨੀ ਆ ਆਪਾਂ ਚਿੜੀ ਜੀ ਬੰਦੇ ਆ। ਹਾਂ ਥੋੜੇ ਦੂਰ ਵਿਆਹ ਦੀ ਕੀ ਕਰ ਯਾਰ ਉਹ ਵਿਆਹ ਨਹੀਂ ਮੇਰੇ ਸਾਹਮਣੇ ਵਿਆਹ ਦੀ ਗੱਲ ਨਹੀਂ ਕਰਨੀ। ਹਾਂ ਆਪਾਂ ਬੰਦੇ ਆ ਮਸਕੀਨ ਬੰਦੇ ਆ ਯਾਰ ਇਹ ਮਾਲ ਮਿਕਸ ਕਰਦੇ ਆ ਯਾਰ ਬਾਰਿਸ਼ ਦਾ ਕੋਈ ਭਰੋਸਾ ਨਹੀਂ ਇਹ ਐਨ ਵੀ ਬਣ ਰਹੀ ਹੈ। ਨਹੀਂ ਤੁਸੀਂ ਕਿਹੜੇ ਮਜ਼ਹਬ ਨੂੰ ਤਲਕ ਰੱਖ ਰਹੇ ਹੋ ਜੀ? ਆਪਾਂ ਮੁਸਲਿਮ ਆ ਲਾ ਇਲਾਹਾ ਇਲੱਲਾਹ ਮੁਹੰਮਦ ਆਪਾਂ ਮੁਸਲਿਮ ਆ। ਪਰ ਤੁਹਾਡਾ ਜਿਹੜਾ ਫੇਸ ਹੈ ਉਹਦੇ ਕੇਅਰ ਨਹੀਂ ਰਿਹਾ ਕਿ ਤੁਸੀਂ ਉਹ ਮੁਸਲਮਾਨ ਨਹੀਂ ਹੋ। ਮੈਂ ਮੁਸਲਿਮ ਆ ਪੱਕਾ ਮੁਸਲਿਮ ਆ। ਤੇ ਇਹ ਫੇਸ ਕਿਹੜਾ ਇਹ ਲਿਬਾਸ ਕਿਹੜਾ ਲਾਇਆ ਇਹ ਲਿਬਾਸ ਕਿਸਾਨ ਗਰੀਬ ਕਿਸਾਨ ਇਹ ਬੰਦਾ ਕਿਸਾਨ ਹੈ ਪੇਟ ਦੇ ਵਿੱਚ ਲਗਾਦਾ ਹੈ। ਇਹ ਸ਼ੇਅਰ ਕਰਿਓ ਸਰ ਸ਼ੇਅਰ ਕਰਿਓ। ਨਹੀਂ ਤੁਹਾਨੂੰ ਇਹ ਜ਼ੋਰ ਕਿੱਥੋਂ ਆਂਦਾ ਹੈ ਜੀ? ਤੁਹਾਡੀ ਚਮੜੀ ਕਹਿ ਰਹੀ ਹੈ ਤੁਹਾਡੇ ਵੀ ਜਾਨ ਨਹੀਂ ਹੈ ਫਿਰ ਵੀ ਜ਼ੋਰ ਬੜਾ ਹੈ ਕੀ ਚੱਕਰ ਹੈ ਜੀ? ਇਹ ਗੁੱਸਾ ਕਿੱਥੋਂ ਆਂਦਾ ਹੈ ਤੁਹਾਡਾ ਜੀ? ਇਹ ਨਸਲੀ ਹੈ ਜੀ ਸਾਡੀ ਨਸਲ ਸੀ ਸਾਡਾ ਦਾਦਾ ਪੜਦਾਦਾ ਉਹ ਬੜੇ ਗੁੱਸਾ ਵਾਲੇ ਸੀ ਜੀ। ਤੇ ਇੱਥੇ ਕਿੱਥੇ ਫਸ ਗਏ ਜੀ ਤੁਸੀਂ? ਕੰਮ ਲਾਗੇ ਇੱਥੇ ਕਿਸ ਦਾ ਕੰਮ ਕਰ ਰਹੇ ਹੋ ਤੁਸੀਂ? ਆਪਣਾ ਹੀ ਕੰਮ ਕਰਦੇ ओ मेरे अल्लाह ओ तिन्ना क्या होया तू बड़ा तो क्या होया तिन्ना किसने मारा तू और तिन्ना क्या होया ओए तिन्ना क्या मेरे अल्लाह जी ओ तेरा बाल ये भी मोड़ने और क्या होया तिन्ना और क्या तेरा शर्ट किथे और तेरा तेल किथे और किथा यो ऊपर से और यो ऊपर चढ़ और गेरे निकल और निकल लगो था ओ नेड़े ओ लगू ते